गुड मॉर्निंग स्टूडेंट्स, वेलकम टू ऑनलाइन मॉर्निंग असैम्बली। अज मिति है 7 जनवरी 2021, दिन वीरवार, थर्सडे, THURSDAY थर्सडे। अज का विचार दूसरिਆਂ ਦੀ मदद करो। प्यारे बच्चों, सानू दूसरिਆਂ ਦੀ मदद करनी चाहिए है। ਅਸੀਂ ਆਪਣੇ ਘਰ ਵਿੱਚ ਮਾਤਾ ਪਿਤਾ, ਦਾਦਾ ਦਾਦੀ, ਭੈਣ ਭਰਾ ਦੀ ਤਾਂ ਮਦਦ ਕਰਦੇ ਹੀ ਹਾਂ। ਸਾਨੂੰ ਗਰੀਬਾਂ ਅਤੇ ਲੋੜਵੰਦ ਲੋਕਾਂ ਦੀ ਵੀ ਮਦਦ ਕਰਨੀ ਚਾਹੀਦੀ ਹੈ। ਇਸ ਦੇ ਨਾਲ ਸਾਨੂੰ ਪੰਛੀਆਂ, ਜਾਨਵਰਾਂ ਦੀ ਕਿਸੇ ਪ੍ਰਕਾਰ ਦੀ ਵੀ ਸਹਾਇਤਾ ਕਰ ਸਕਦੇ ਹਾਂ। ਸਾਡੀ ਨਿੱਕੀ ਜਿਹੀ ਮਦਦ ਵੀ ਉਹਨਾਂ ਨੂੰ ਬਹੁਤ ਵੱਡੀ ਖੁਸ਼ੀ ਦੇ ਦਿੰਦੀ ਹੈ। ਸਾਡਾ ਪਹਿਲਾ ਪ੍ਰਸ਼ਨ, ਭਾਰਤ ਛੱਡੋ ਅੰਦੋਲਨ ਦੀ ਅਗਵਾਈ ਕਿਸਨੇ ਕੀਤੀ? ਸਾਡੇ ਭਾਰਤ ਦੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੇ। ਭਾਰਤ ਛੱਡੋ ਅੰਦੋਲਨ 9 ਅਗਸਤ 1942 ਵਿੱਚ ਸ਼ੁਰੂ ਹੋਇਆ, ਜਿਸ ਨੂੰ ਅਗਸਤ ਕ੍ਰਾਂਤੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਅੰਦੋਲਨ ਦਾ ਉਦੇਸ਼ ਬ੍ਰਿਟਿਸ਼ ਸਾਮਰਾਜ ਨੂੰ ਭਾਰਤ ਵਿੱਚੋਂ ਖਤਮ ਕਰਨਾ ਸੀ। ਇਸ ਅੰਦੋਲਨ ਵਿੱਚ ਹੀ ਗਾਂਧੀ ਜੀ ਨੇ ਕਰੋ ਜਾਂ ਮਰੋ ਦਾ ਨਾਅਰਾ ਦਿੱਤਾ ਸੀ। ਸਾਡਾ ਦੂਜਾ ਪ੍ਰਸ਼ਨ, ਅਸ਼ੋਕ ਚੱਕਰ ਵਿੱਚ ਕਿੰਨੀਆਂ ਤੀਲੀਆਂ ਹੁੰਦੀਆਂ ਹਨ? ਪਿਆਰੇ ਬੱਚਿਓ, ਅਸ਼ੋਕ ਚੱਕਰ ਵਿੱਚ ਹੁੰਦੀਆਂ ਹਨ 24 ਤੀਲੀਆਂ, ਜੋ ਸਾਨੂੰ 24 ਘੰਟੇ ਕੰਮ ਕਰਨ ਲਈ ਪ੍ਰੇਰਿਤ ਕਰਦੀਆਂ ਹਨ। ਤੀਜਾ ਪ੍ਰਸ਼ਨ, 7ਵੇਂ ਦੇਸੀ ਮਹੀਨੇ ਦਾ ਨਾਂ ਕੀ ਹੈ? 7ਵਾਂ ਦੇਸੀ ਮਹੀਨਾ ਬੱਚਿਓ ਅੱਸੂ। ਸਾਡਾ ਚੌਥਾ ਪ੍ਰਸ਼ਨ, ਰੋਮਨ ਅੰਕ ਪ੍ਰਣਾਲੀ ਵਿੱਚ 400 ਕਿਵੇਂ ਲਿਖਿਆ ਜਾਂਦਾ ਹੈ? ਬੱਚਿਓ, C ਮੀਨਸ 100, D ਮੀਨਸ 500। 400 ਨੂੰ ਅਸੀਂ ਲਿਖਾਂਗੇ CD, ਯਾਨੀ D ਵਿੱਚੋਂ 100 ਘਟਾਏ 400। ਸਾਡਾ ਅਖੀਰਲਾ ਪ੍ਰਸ਼ਨ, 24 ਇੰਚ ਵਿੱਚ ਕਿੰਨੇ ਫੁੱਟ ਹੁੰਦੇ ਹਨ? ਬੱਚਿਓ, 12 ਇੰਚ ਦਾ 1 ਫੁੱਟ ਹੁੰਦਾ ਹੈ, ਤਾਂ ਇਸੇ ਤਰ੍ਹਾਂ ਹੀ 24 ਇੰਚ ਵਿੱਚ ਹੋਣਗੇ 2 ਫੁੱਟ। ਆਓ ਬੁਝੀਏ, ਚਿੱਟੀ ਜਿਹੀ ਹੱਡੀ ਧਰਤੀ ਵਿੱਚ ਗੱਡੀ। ਇਸ ਬੁਝਾਰ ਦਾ ਉੱਤਰ ਹੈ ਮੂਲੀ। Today's words for practice. First word is reach, REACH. Reach means पहुँचना। Today I cannot reach my home. आज मैं अपने घर नहीं पहुँच सकता। Next word is ride, RIDE. Ride means सवारी। I like to ride a bicycle. मैनू साइकिल दी सवारी करना पसंद है। Next word is smile, SMILE. Smile means मुस्कुराना। We should always smile. सानू हमेशा मुस्कुराना चाहिए है। Next word is clap, CLAP. Clap means ताड़ी। Clap your hands, ताड़ी मारो। Last word is rest, REST. Rest means आराम। I need to rest now. मैनू हुण आराम करन दी लोड़ है। प्यारे बच्चों, इन्हां नूं तुसीं पढ़ो, लिखो ਅਤੇ प्रैक्टिस करो। ਅਤੇ ਸਵੇਰੇ 9 ਵਜੇ DD ਪੰਜਾਬੀ ਤੇ ਤੁਸੀਂ ਆਨਲਾਈਨ ਕਲਾਸਿਸ ਜ਼ਰੂਰ ਅਟੈਂਡ ਕਰਨੀਆਂ ਹਨ। ਅਤੇ ਉਸ ਦੇ ਵਿੱਚ ਦੱਸਿਆ ਗਿਆ ਤੁਹਾਨੂੰ ਘਰ ਦਾ ਕੰਮ ਸਾਰੇ ਹੀ ਬੱਚਿਆਂ ਨੇ ਸੁੰਦਰ ਲਿਖਾਈ ਵਿੱਚ ਆਪਣੀਆਂ ਕਾਪੀਆਂ ਉੱਪਰ ਜ਼ਰੂਰ ਲਿਖਣਾ ਹੈ। ਧੰਨਵਾਦ।